अस्सलाम वालेकुम दोस्तों, आज मैं लुड्डन मंडी दोस्तों राजक भाई को लुड्डन मंडी लगती है बोधा लेते हैं लुड्डन शहर तो तकरीबन 2 किलोमीटर बाहर करमपुर रोड से। राजक भाई आज कितने बकरे लाए गए मंडी च? 10 जानवर लाए गए, 10 बकरे सारे खीरे ने, सारे खीरे ने। तो दोस्तों वीडियो तो आखिर तक देखनी है, जिन्हें दोस्तों ने हाले तक साढ़े चैनल सब्सक्राइब नहीं किया साढ़े चैनल सब्सक्राइब करो, नाल कंटिन्यू दबाओ ताकि हर नवी आने वाली वीडियो थोड़े तक पहुँचती रहे। पहले नंबर से तुम्हें यह विखा दें असी बकरा यदि जनाब अख चेक कर सकते हो, सफेद बिल्कुल अख है तो रंग शंगी तो वेख सकते हो जनाब। उसके अलावा कन्न वेखो कि लंबे लंबे कन्न ने, तो छोटे छोटे सिंग ने। वजन पूछ लेने की वजन है इसका, तो मूँह वालों खीरा या दुंदा भी तुम्हें चेक करा देने। वजन 10 मूँह खोल खाए का पक्का खीरा खीरा ला जी, पक्का खीरा है। किन्ना वजन है जिंदा जिंदा दसना है? 50 किलो कह रहे हैं कि 50 किलो इसका वजन है। काफ़ी दोस्तों ने कमेंट आए सन, कह रहे सन कि एक एक बकरा कर दिखाया करो। ठीक है, एक एक बकरा तुम करके विखाने, पूरी डेयरी जनाब नहीं इकट्ठी तुम विखा दे, एक एक बार करके बकरा विखावे तो यह रेट भी अच्छी बात पूछ लाँगे। ठीक है, तो आओ जी दूसरे नंबर से एक और बकरा तुम विखा ही साइड से करा लिया इतने ऐसे भी जनाब तुम रंग चेक कर सकते हो। यदि अखा वेखो चिटिया अखा ने, चिटिया अखा ने, सिंह थोड़े व्डे ने। बाकी जनाब प्योर मक्खी चीना नकौड़ा शकौड़ा इसका वेख सकते हो, तो इसका भी मूँह विखा देने, मूँह विखा पाई है ठीक हो गया अं पिछा हटा इन ही। तो रेट असं पुठे के हिसाब पुछ लाँगे की रेट इन्हों का है। लो जी तीसरे नंबर पर क्या बकरा आ गया जी, यह भी वेख सकते हो सी, तो यदा भी नकौड़ा माशाल्लाह सही है, तो कान शान ये भी वाहवा लंबे ने। मूँह खोल का मूँह खोल पे ने ठीक हो गया इन पर कर। तीन नंबर अगर चौथे नंबर पर एक और जनाब तुम बकरा दिखा दें, पूरी डेयरी जनाब दिखाने एक एक करके सही हो गया। यदि लंबाई शंबाई तुम चेक कर सकते हो, तो ये भी सिंह जनाब सोने सोने सिंह ने, चिट्टी आखे हैं चिट्टी सारे चिट्टी खीरा है ठीक हो गया। अगे चलो जी चार बकरे हो गए, तो पंजवें नंबर जनाब है ये चप्पे सिंह ने, सोहना माशाल्लाह। थोड़ा भरा करना अगर ना लिया उधर भरा कर, पूरा विखा बकरा इतने। बाकी जिन्हें दोस्तों ने खरीदने हैं तुम राजक भाई ना नंबर से राबता भी कर सकते हो। ठीक हो गया सारे खीरे ने, सारे खीरे ने ठीक हो गया। बाकी जानवर तसली वाला होगा, गरंटी वाला जानवर होगा, इन तरह भरा कर ला है ठीक है जनाब। अगे आया आ गया बकरा ऐवें ही जनाब, तुम वेख सकते हो जी चालर शालर चेक कर सकते हो। तो हर जानवर जनाब अपनी अपनी क्वालिटी के वजन शजन नालों तो ठीक ठाक लगता है। यह भी खीरा है घोल का मूँह यदा लो जी ठीक हो गया, इन पर कर जाना। बाकी रह गए चार बकरे, वो भी असं तुम्हें विखा देने, एक एक जानवर विखाने इस वजह तो ताकि तुम तसली हो जाए, तंदुरुस्त जानवर ने जनाब। तो यदा मूँह खोल खा सही है, खीरा है। राजक भाई नाल तुसी राबता भी कर सकते हो, अज लुड्डन मंडी आए इन्हां कोल जनाब। क्यों नहीं मुँह पटना, की वजह? नहीं सही उगाली नहीं गांधी वेख रहे हैं सारे गांधी तो उगाली, मुँह क्यों नहीं खोलना? लो जी दिखाओ फायदा, मुझे ताज़ा दूध पाया है, ठीक खस्सी भी है, खस्सी है आओ खस्सी है इको खस्सी है चल अगर कर। खीरा ए जनाब तुम चंग चेक कर सकते हो, रंग शंग भी तो कान शान भी ठीक है। मूँह खोल खान खीरा ए भी खीरा ठीक हो गया। एक जनाब बकरा रह गया तो वह भी तो अच्छा विखा देने, पुठे के हिसाब ही रेट पुछ लाँगे, एक एक रेट वह भी पुछ लाँगे। एक दो लैना चाहते हैं, दो चार लैना चाहते हैं, वह की रेट हो गया ठीक है। मूँह विखा दे खीरा सही हो गया। दसो हम पुठे के हिसाब अगर कोई बंदा लगाना चाहे तो फिर की रेट करोगे? कितना जनाब पुठे के हिसाब करोगे? 25,000 फाइनल है? 24,000 24,000 ज्यादा है, कोई गार्ड नहीं करोगे? है फोन नंबर दसो अपना 17 व्हाट्सएप नंबर है ठीक हो गया। जनाब तुम देख लेने बकरे भी नहीं, गल सुनो मेरी, ए काले रेट में पाया जाए या अलग है?
ਇਹਦਾ ਰੈਡ ਨਹੀਂ ਵਿੱਚ ਪਾਇਆ ਪੁੱਠੇ ਦੇ ਹਿਸਾਬ? ਠੀਕ ਹੈ, ਇਹਨਾਂ ਦਾ ਜਨਾਬ ਇਹਨਾਂ ਨੇ ਪੁੱਠੇ ਦੇ ਹਿਸਾਬ ਦੱਸਿਆ, ਇਹ ਜਿਹੜੇ ਤੁਹਾਨੂੰ ਬੱਕਰੇ ਵਿਖਾਏ ਨੇ 10 ਬੱਕਰੇ ਵਿਖਾਏ ਨੇ, 10 ਬੱਕਰਾਂ ਨੇ ਇਹਨਾਂ ਕਿਹਾ ਕਿ 25,000 ਅਸੀਂ ਮੁੱਲ ਕਰਨੇ ਹਾਂ ਅਤੇ 24,000 ਯਾਨੀ ਕਿ ਪੁੱਠੇ ਦੇ ਹਿਸਾਬ ਅਸੀਂ ਦੇ ਦਾਂਗੇ। ਅਗਰ ਕੋਈ 4-5 ਲੈਣਾ ਚਾਹੁੰਦਾ ਤਾਂ ਫਿਰ ਕੀ ਰੇਟ ਹੋਏਗਾ? ਫਿਰ ਹੀ ਇਹੀ ਹੋਏਗਾ, ਫਿਰ ਵੀ ਯਾਰ ਐਡੇ ਛੋਟੇ ਤਾਂ ਕੋਈ ਨਹੀਂ, ਸਾਰੇ ਤਕਰੀਬਨ ਬਰਾਬਰ ਹੀ ਨੇ, ਕੋਈ ਠੀਕ ਹੈ। ਅਤੇ ਬਾਕੀ ਦੋਸਤੋ ਇਹ ਜਿਹੜਾ ਬੱਕਰਾ ਨਾ, ਇਹ ਕਹਿ ਰਹੇ ਨੇ ਕਿ ਇਹਦਾ ਰੇਟ ਜਿਹੜਾ ਅਲੈਦਾ ਹੋਏਗਾ, ਉਹਨਾਂ ਦਾ ਰੇਟ ਨਹੀਂ ਹੋਏਗਾ। ਇਹਦਾ ਰੇਟ ਅਲੈਦਾ ਕਿੰਨਾ ਕਰਦੇ ਹੋ? 35,000 ਫਾਈਨਲ, ਫਾਈਨਲ ਕਹਿ ਰਹੇ ਨੇ ਇਹਦਾ 35,000 ਤੇ ਪਿਆਰ ਮੁਹੱਬਤ ਕਰਕੇ ਨਹੀਂ ਹੋਣਾ? ਉਹਨਾਂ 'ਚ ਪਿਆਰ ਮੁਹੱਬਤ ਕੀਤੀ ਇਹਦੇ 'ਚ ਹੀ ਕਰ ਦਿਉ, ਕਿੰਨੀ ਇੱਕ ਦੱਸੋ ਨਾ, ਕਰੋ ਨਾ ਪਿਆਰ ਮੁਹੱਬਤ, ਹੈਂ 32,000। ਲਓ ਜੀ ਇਹਦਾ ਕਹਿ ਰਹੇ ਕਿ 32,000 ਰੁਪਈਆ, ਅਤੇ ਬੱਕਰਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਰੰਗ ਸ਼ੰਗ ਹੀ ਤੁਸੀਂ ਵੇਖ ਰਹੇ ਹੋ। ਅਸੀਂ ਆ ਗਏ ਹਾਂ ਸੈਯਦ ਫਿਆਜ਼ ਸ਼ਾਹ ਸਾਹਿਬ ਕੋਲ, ਪਹਿਲੇ ਅਸੀਂ ਤੁਹਾਨੂੰ ਰਾਜੇਸ਼ ਭਾਈ ਦੇ ਬੱਕਰੇ ਵਿਖਾਏ ਨੇ, ਹੁਣ ਅਸੀਂ ਇਹਨਾਂ ਦੇ ਬੱਕਰੇ ਤੁਹਾਨੂੰ ਵਿਖਾ ਦਿੰਦੇ ਹਾਂ, ਅਤੇ ਰੈਡ ਵੀ ਪੁੱਛਣੇ ਹਾਂ ਕਿ ਕੀ ਆ ਜੇ ਰੈਡ ਕਰ ਰਹੇ ਨੇ ਗੁਲਡਨ ਮੰਡੀ ਵਿੱਚ, ਇਹ ਵੀ ਅੱਜ ਆਏ ਨੇ। ਲਓ ਜੀ ਇਹ ਅਸੀਂ ਫਿਆਜ਼ ਸਾਹਿਬ ਦੇ ਤੁਹਾਨੂੰ ਅਸੀਂ ਬੱਕਰੇ ਵਿਖਾ ਦੇਣੇ, ਡੇਰੀ ਲੈ ਕੇ ਆਏ ਨੇ, ਲੇਕਿਨ ਇੱਕ ਇੱਕ ਕਰਕੇ ਵਿਖਾਵਾਂਗੇ ਕਿ ਇਹਨਾਂ ਦਾ ਕੀ ਰੇਟ ਚੱਲ ਰਿਹਾ, ਅਤੇ ਦੁੰਦੇ ਨੇ ਖੀਰੇ ਨੇ ਜੋ ਕੁਝ ਵੀ ਉਹ ਵੀ ਅਸੀਂ ਤੁਹਾਨੂੰ ਵਿਖਾ ਦੇਵਾਂਗੇ। ਠੀਕ ਹੈ, ਇਹ ਬੱਕਰਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਅਤੇ ਉਸ ਤੋਂ ਇਲਾਵਾ ਜਨਾਬ ਇੱਕ ਇਹ ਵੀ ਵੇਖ ਸਕਦੇ ਹੋ। ਠੀਕ ਹੈ, ਰੇਟ ਅਸੀਂ ਇਹਨਾਂ ਦੇ ਪੁੱਛ ਲਾਂਗੇ ਪੁੱਠੇ ਦੇ ਹਿਸਾਬ ਵੀ, ਅਤੇ ਅਲੈਦਾ ਵੀ ਕੀ ਕਰਦੇ ਨੇ। ਬਾਕੀ ਪਹਿਲੇ ਤੁਹਾਨੂੰ ਅਸੀਂ ਬੱਕਰੇ ਚੈੱਕ ਕਰਾ ਦਈਏ, ਰੰਗ ਸ਼ਾਈਨ ਚੈੱਕ ਕਰਾ ਦਈਏ। ਇਹ ਜਨਾਬ ਇਹਨਾਂ ਕੋਲ ਗੋਨਾ ਇੱਕ ਬੱਕਰਾ, ਅਤੇ ਇਹ ਗੋਨਾ ਇਹ ਵੇਖੋ, ਇਹ ਜਨਾਬ ਗੋਨਾ ਬੱਕਰਾ, ਇਹ ਸਵਾਦ ਦੁੰਦਾ ਖੀਰਾ, ਖੀਰਾ ਠੀਕ ਹੈ। ਉਸ ਤੋਂ ਇਲਾਵਾ ਜਨਾਬ ਇੱਕ ਅੱਗੇ ਇਹ ਵੇਖੋ, ਇਹ ਰੰਗ ਚੱਕੀ ਤੁਸੀਂ ਕਰ ਸਕਦੇ ਹੋ। ਉਸ ਤੋਂ ਇਲਾਵਾ ਜਨਾਬ ਅੱਗੇ ਇਹਨਾਂ 'ਚ ਵਜ਼ਨੀ ਬੱਕਰੇ ਵੀ ਹੈ, ਸਾਰੇ ਹੀ ਵਜ਼ਨੀ ਨੇ ਤਕਰੀਬਨ, ਇਹਨਾਂ ਨਾਲੋਂ ਨਾ ਪਹਿਲਾਂ ਨਾਲੋਂ ਆ ਜ਼ਿਆਦਾ ਵਜ਼ਨੀ ਲੱਗਦੇ। ਠੀਕ ਹੈ, ਬਾਕੀ ਦੋਸਤੋ ਤੁਸੀਂ ਵੇਖ ਸਕਦੇ ਹੋ, ਕਮੈਂਟ ਦੱਸਣਾ ਹੈ ਕਿ ਅੱਜ ਦੇ ਬੱਕਰੇ ਤੁਹਾਨੂੰ ਲੁੱਡਣ ਮੰਡੀ ਦੇ ਕਿਸ ਤਰ੍ਹਾਂ ਲੱਗੇ ਨੇ, ਲੁੱਡਣ ਮੰਡੀ ਦਾ ਰੇਟ ਤੁਹਾਨੂੰ ਕਿਸ ਤਰ੍ਹਾਂ ਲੱਗਾ, ਅਤੇ ਵਜ਼ਨ ਤੁਸੀਂ ਆਪ ਵੀ ਵੇਖ ਸਕਦੇ ਹੋ ਕਿੰਨਾ ਕਿੰਨਾ ਵਜ਼ਨ ਹੈ ਇਹਨਾਂ ਬੱਕਰਾਂ ਦਾ ਅਤੇ ਕਿੰਨਾ ਕਿੰਨਾ ਹੋਣਾ ਚਾਹੀਦਾ। ਅੱਛਾ ਜਨਾਬ ਇੱਕ ਇਹ ਕੱਢ ਕੇ ਵਿਖਾ ਰਹੇ ਨੇ, ਠੀਕ ਹੈ, ਸਹੀ ਹੋ ਗਿਆ, ਬਾਕੀ ਵਜ਼ਨ ਵੁਜ਼ਨ ਹੀ ਪੁੱਛ ਲਾਂਗੇ। ਠੀਕ, ਸੋਹਣਾ ਮਾਸ਼ਾਅੱਲਾ। ਅੱਗੇ ਜਨਾਬ ਇਹ ਵਿਖਾ ਦਿੰਦੇ ਇੱਕ ਬਰੀਡਰ, ਜਿਹਨਾਂ ਦੋਸਤਾਂ ਨੇ ਬਰੀਡਰ ਖਰੀਦ ਰਹੇ ਤੁਸੀਂ ਉਹ ਵੀ ਖਰੀਦ ਸਕਦੇ ਹੋ। ਇਹ ਸਾਰੇ 2020 ਦੀ ਕੁਰਬਾਨੀ 'ਤੇ ਲੱਗਣ ਵਾਲੇ ਬੱਕਰੇ ਨੇ, ਅਤੇ ਸੋਹਣੇ ਜਨਾਬ ਵਜ਼ਨੀ ਬੱਕਰੇ, ਅਤੇ ਇਹ ਵੇਖੋ ਇੱਕ ਇਹ ਵਿਖਾ ਕੇ ਫਿਰ ਜਨਾਬ ਅਸੀਂ ਇਹਨਾਂ ਕੋਲ ਰੇਟ ਪੁੱਛਣੇ ਹਾਂ, ਥੋੜ੍ਹਾ ਕੀ ਹਿਸਾਬ ਹੈ ਇਹਨਾਂ ਦਾ। ਵਿਆਹ ਸਾਹਿਬ ਦੱਸੋ ਹੁਣ ਪੁੱਠੇ ਦੇ ਹਿਸਾਬ ਅਗਰ ਕੋਈ ਲੈਣਾ ਚਾਹੁੰਦਾ ਤਾਂ ਕੀ ਰੇਟ ਕਰੋਗੇ? 27,000। 27,000 ਪੁੱਠੇ ਦੇ ਹਿਸਾਬ, ਅਤੇ ਕਿੰਨਾ ਵਜ਼ਨ ਹੈ ਇਹਨਾਂ ਦਾ? ਵਜ਼ਨ ਇਹਨਾਂ 50-55 ਕਿਲੋ ਜੀ, ਜ਼ਿੰਦਾ ਜ਼ਿੰਦਾ 50-55 ਕਿਲੋ। ਗੋਸ਼ ਕਿਤਨਾ ਨਿਕਲੋ ਸੀ? 30-32 ਕਿਲੋ। 30-32 ਕਿਲੋ ਨਿਕਲੋ ਸੀ, 30 ਕਿਲੋ ਤਾਂ ਪੱਕਾ ਹੀ ਹੈ। ਹਾਂਜੀ ਠੀਕ ਹੋ ਗਿਆ, ਅਤੇ ਬਾਕੀ ਪੁੱਠੇ ਦੇ ਹਿਸਾਬ 27,500। 27,500 ਅਗਰ 2-4 ਲਾਉਣਾ ਚਾਹੁੰਦੇ ਫਿਰ ਉਹ ਆਪਣਾ ਰੇਟ ਹੁੰਦਾ। ਠੀਕ ਹੈ ਜੀ, ਲਓ ਜੀ ਇਹ ਕਹਿ ਰਹੇ ਨੇ ਕਿ ਜਦੋਂ 1-2 ਲੈਓਗੇ ਜਾਂ 4-5 ਲਓਗੇ ਤਾਂ ਫਿਰ ਉਹ ਰੇਟ ਇਹਨਾਂ ਦਾ ਲੈਦਾ ਹੋਏਗਾ। ਪੁੱਠੇ ਦੇ ਹਿਸਾਬ 27,500, ਵਜ਼ਨ 50-55 ਕਿਲੋ ਇਹਨਾਂ ਦਾ ਹੈ, ਜ਼ਿੰਦਾ ਵਜ਼ਨ ਇਹ ਜਿਹੜਾ ਦੱਸ ਰਹੇ ਨੇ, ਅਤੇ ਬਾਕੀ ਤੁਸੀਂ ਬੱਕਰੇ ਵੀ ਵੇਖ ਸਕਦੇ ਹੋ। ਠੀਕ ਹੈ, ਅਤੇ ਜਿਹਨਾਂ ਦੋਸਤਾਂ ਨੇ ਖਰੀਦ ਰਹੇ ਹੋ ਤੁਸੀਂ ਇਹ ਭਾਈ ਹੋਰਾਂ ਨਾਲ ਰਾਬਤਾ ਵੀ ਕਰ ਸਕਦੇ ਹੋ। ਅਗਰ ਕਿਸੇ ਸ਼ਹਿਰ 'ਚ ਮੰਗਵਾਉਣਾ ਚਾਹੁੰਦੇ ਉਸ ਸ਼ਹਿਰ 'ਚ ਤੁਹਾਨੂੰ ਪਹੁੰਚਾ ਦੇਣਗੇ, ਅਤੇ ਬੱਕਰੇ ਤੁਸੀਂ ਮਾਸ਼ਾਅੱਲਾ ਵੇਖ ਸਕਦੇ ਹੋ, ਵੱਡੇ ਬੱਕਰੇ ਨੇ, ਅਤੇ ਬਾਕੀ ਰੇਟ ਜਿਹੜੇ ਨੇ ਉਹ ਤੁਸੀਂ ਸੁਣ ਲਏ ਨੇ। ਇਹਨਾਂ 'ਚ ਕੋਈ ਖੱਸੀ ਵੀ ਹੈ ਜਾਂ ਸਾਰੇ ਆਂਡੇ ਨੇ? ਸਾਰੇ ਆਂਡੇ, ਸਾਰੇ ਆਂਡੇ ਨੇ, ਅਤੇ 1-2 ਦਾ ਮੂੰਹ ਖੋਲ ਕੇ ਵਿਖਾਓ ਖਾਂ। ਇੱਧਰ ਇਹ ਦੁੰਦਾ ਹੈ, ਉਦੋਂ ਆਵਾਂਗੇ। ਠੀਕ ਹੈ, ਦੁੰਦਾ ਹੈ, ਹੋਰ ਵੀ ਖਾਓ ਖਾਂ। ਵਿਆਹ ਸਾਹਿਬ ਕੋਲ ਜਨਾਬ ਇਹ ਬੱਕਰੇ ਨੇ, ਅਤੇ ਵਿਖਾ ਰਹੇ ਹਾਂ ਦੁੰਦਾ, ਇਹ ਵੀ ਹੈ, ਇਹ ਪੱਕਾ ਖੀਰਾ ਹੈ। ਲਓ ਜੀ ਇਹਦਾ ਵੀ ਤੁਹਾਨੂੰ ਮੂੰਹ ਵਿਖਾ ਦਿੰਦੇ ਅਸੀਂ ਜਨਾਬ। ਬਾਕੀ ਜਾਨਵਰ ਠੀਕ ਹੈ, ਇਹ ਵੀ ਦੁੰਦਾ ਹੈ, ਸਹੀ ਹੋ ਗਿਆ। ਕੋਈ ਖੀਰੇ ਵੀ ਖਾ ਛੱਡੋ ਹਾਂ, ਸਹੀ ਹੈ, ਇਹ ਵੀ ਖੀਰਾ ਹੈ, ਇਹ ਵੀ ਖੀਰਾ ਹੈ, ਅਤੇ ਇਹ ਗੋਨਾ ਹੀ ਖੋਲ੍ਹ ਕੇ ਵੀ ਖਾ ਛੱਡੋ, ਦੁੰਦਾ ਠੀਕ ਹੈ। ਅਤੇ ਦੋਸਤੋ ਇਹਨਾਂ ਕੋਲ ਦੁੰਦੇ ਬੱਕਰੇ ਵੀ ਮਿਲ ਜਾਣਗੇ ਅਤੇ ਖੀਰੇ ਵੀ ਮਿਲ ਜਾਣਗੇ। ਜਿਹਨਾਂ ਦੋਸਤਾਂ ਨੂੰ ਬਰੀਡਰ ਚਾਹੀਦੇ ਹੋਣ ਸਪੈਸ਼ਲ, ਇਹਨਾਂ ਦਾ ਤੁਸੀਂ ਰਾਬਤਾ ਕਰ ਸਕਦੇ ਹੋ। ਇਹ ਬਾਈ ਹੋਰੀ ਨਾਲ ਹੁੰਦੇ ਨੇ ਇਹਨਾਂ ਦੇ, ਇਸ 'ਤੇ ਨੰਬਰ 'ਤੇ ਵੀ ਕਰ ਸਕਦੇ ਹੋ, ਇਹਨਾਂ ਦੇ ਦੂਸਰੇ ਇਹ ਨੇ, ਇਹਨਾਂ 'ਤੇ ਰਾਬਤਾ ਵੀ ਕਰ ਸਕਦੇ ਹੋ। ਨੰਬਰ ਦੱਸੋ ਇੱਕ ਵਾਰੀ, 0304-43-7 ਪੂਰਾ 43-7 ਪੂਰਾ। ਫਿਆਜ਼ ਸਾਹਿਬ ਦਾ ਨੰਬਰ ਦੋਸਤੋ, ਅਤੇ ਇਸ ਨੰਬਰ 'ਤੇ ਰਾਬਤਾ ਕਰ ਸਕਦੇ ਹੋ।
ਹਰ ਮੰਡੀ ਦੇ ਅਲੱਗ ਅਲੱਗ ਜਾਨਵਰ ਲੈ ਕੇ ਜਾਂਦੇ ਨੇ। ਮਦਰਾਸੇ ਮੰਡੀ ਹੋ ਗਈ, ਲੁੱਡਨ ਮੰਡੀ ਹੋ ਗਈ, ਹਾਸਲਪੁਰ ਮੰਡੀ ਹੋ ਗਈ, ਹਰ ਮੰਡੀ 'ਤੇ ਫਰੈਸ਼ ਮਾਲ ਹੋਏਗਾ ਇਹਨਾਂ ਦਾ। ਅਤੇ ਦੋਸਤੋ ਅੱਗੇ ਚੱਲ ਕੇ ਤੁਹਾਨੂੰ ਪੂਰੀ ਮੰਡੀ ਵਿਖਾ ਦਿੰਦੇ ਹਾਂ ਕਿ ਮੰਡੀ ਦੇ ਵਿੱਚ ਵੇਖੋ ਕੀ ਚੱਲ ਰਿਹਾ। ਖਾਣ ਪੀਣ ਦੀਆਂ ਚੀਜ਼ਾਂ ਵੀ ਹੁੰਦੀਆਂ ਨੇ, ਉਸ ਤੋਂ ਇਲਾਵਾ ਜਾਨਵਰਾਂ ਨੂੰ ਗਾਹ ਸ਼ਾਹ ਪਾਉਣ ਵਾਸਤੇ ਵੀ ਰੱਖਦੇ ਨੇ, ਇਹ ਵੇਖ ਸਕਦੇ ਹੋ ਤੁਸੀਂ। ਅਤੇ ਪੂਰੀ ਮੰਡੀ ਦਾ ਤੁਹਾਨੂੰ ਵਿਊ ਵਿਖਾ ਦਿੰਦੇ ਹਾਂ ਅਸੀਂ। ਇੱਕ ਦੋਸਤ ਨੇ ਕਿਹਾ ਸੀ ਕਿ ਪੂਰੀ ਮੰਡੀ ਦਾ ਜਨਾਬ ਵਿਊ ਵਿਖਾਇਆ ਜੇ। ਪੂਰੀ ਮੰਡੀ ਤਾਂ ਨਹੀਂ ਅਸੀਂ ਕਰ ਸਕੇ, ਲੇਕਿਨ ਇਹ ਬੱਕਰਾਂ ਵਾਲੀ ਸਾਈਡ 'ਤੇ ਜਿਹੜਾ ਨਾ ਇੱਕ ਹਿੱਸਾ ਹੈ ਉਹ ਅਸੀਂ ਤੁਹਾਨੂੰ ਵਿਖਾ ਦਿੰਦੇ ਹਾਂ। ਇਹ ਵੇਖ ਸਕਦੇ ਹੋ ਇਸ ਸਾਈਡ 'ਤੇ ਵੀ ਕੁਛ ਛੋਟੇ ਛੋਟੇ ਪਠੋਰੇ ਵੀ ਹੈ ਨੇ, ਵੱਡੇ ਵੱਡੇ ਬੱਕਰੇ ਵੀ ਹੈ ਨੇ। ਅਤੇ ਅੱਗੇ ਜਨਾਬ ਇਸ ਸਾਈਡ 'ਤੇ ਵੀ ਵੇਖ ਸਕਦੇ ਹੋ, ਬੜਾ ਹੀ ਰਸ਼ ਹੈ, ਬਹੁਤ ਜ਼ਿਆਦਾ ਰਸ਼ ਹੈ। ਲੇਕਿਨ ਇੱਕ ਗੱਲ ਹੈ ਕਿ ਖਾਣ ਪੀਣ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਈਡ 'ਤੇ ਹੋਣੀਆਂ ਚਾਹੀਦੀਆਂ ਨੇ, ਮੰਡੀ ਤੋਂ ਬਾਹਰ ਕਿਧਰੇ ਹੋਵੇ ਖਾਣ ਪੀਣ ਦਾ ਇੰਤਜ਼ਾਮ। ਲੇਕਿਨ ਇਹਨਾਂ ਲੋਕਾਂ ਨੇ ਖਾਣ ਪੀਣ ਦਾ ਇੰਤਜ਼ਾਮ ਵੀ ਵਿੱਚ ਮੰਡੀ 'ਤੇ ਕੀਤਾ ਹੋਇਆ ਹੁੰਦਾ। ਅਤੇ ਦੇਖੋ ਉੱਥੇ ਹੀ ਬੱਕਰੇ ਅਤੇ ਉੱਥੇ ਖਾਣ ਪੀਣ ਦਾ ਸਾਰਾ ਸਿਸਟਮ ਹੁੰਦਾ। ਇਹ ਸ਼ਾਹ ਸਾਹਿਬ ਹੋਰੀ ਨੇ ਵੇਖੋ ਸਲੂਟ ਮਾਰਦੇ ਪਏ ਨੇ, ਬਹੁਤ ਜ਼ਿਆਦਾ ਜਾਨਵਰ ਆਇਆ, ਬਹੁਤ ਹੀ ਜ਼ਿਆਦਾ ਜਾਨਵਰ ਆ ਰਿਹਾ। ਮੰਡੀ ਦੇ ਵਿੱਚ ਵਪਾਰੀ ਬਹੁਤ ਘੱਟ ਨੇ ਅਤੇ ਹਾਲੀ ਸੌਦੇ ਕੁਝ ਹੋ ਰਹੇ ਨੇ। ਇਹ ਵੇਖੋ ਤੁਹਾਡੇ ਸਾਹਮਣੇ ਬਾਬੇ ਕੋਲੋਂ ਉਹ ਬੱਕਰੇ ਲੈ ਰਹੇ ਨੇ ਅਤੇ ਬਾਬਾ ਜੀ ਹੋਰੀ ਕਹਿੰਦੇ ਨੇ ਕਿ ਨਹੀਂ ਮੈਂ ਇੰਨੇ ਰੇਟ 'ਚ ਨਹੀਂ ਦੇਣੇ। ਅਤੇ ਤਿੰਨ ਚਾਰ ਜਨਾਬ ਵਪਾਰੀ ਇਕੱਠੇ ਆ ਗਏ ਨੇ ਇਹ ਬੱਕਰਾ ਬਾਬੇ ਕੋਲ